ਬਾਦਸ਼ਾਹ ਸੁਣ ਕੇ ਹੈਰਾਨ ਹੋ ਗਿਆ। ਹਾਥੀ ਦੀ ਪਾਲਕੀ 'ਚ ਬੈਠਾ ਸੀ ਮਹਾਰਾਜ ਘੋੜੇ 'ਤੇ ਸਵਾਰ, ਅਤੇ ਮਹਾਰਾਜ ਕਹਿੰਦੇ ਭਾਈ ਭੱਲਣਾ ਜਰਾ ਸ਼ੇਰ ਦਾ ਸ਼ਿਕਾਰ ਡੰਡੇ ਨਾਲ ਕਰਨਾ। ਇਹ ਹੈਰਾਨ ਹੋ ਗਿਆ, ਕਿਉਂਕਿ ਅਸੀਂ ਦੇਖੀਦਾ ਬੰਦੂਕਾਂ ਨਾਲ ਸ਼ਿਕਾਰ ਕਰਦੇ ਹਾਂ, ਖੰਜਰਾਂ ਦੇ ਨਾਲ ਸ਼ਿਕਾਰ ਕਰਦੇ ਹਾਂ, ਤਲਵਾਰਾਂ ਨਾਲ ਸ਼ਿਕਾਰ ਕਰਦੇ ਹਾਂ, ਪਰ ਇਹ ਕਹਿੰਦੇ ਡੰਡੇ ਨਾਲ ਸ਼ਿਕਾਰ ਕਰਨਾ। ਸਾਧ ਸੰਗਤ ਇਹਨੂੰ ਨਿਹੰਗ ਸਿੰਘਾਂ ਨੇ ਸੋਟੇ ਨੂੰ ਡਾਂਗ ਨੂੰ ਕੁੱਤਕਾ ਆਖਿਆ।